ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ ਤੇ ਸਾਧ ਸੰਗਤ ਜੀ, ਇਹ ਜੋ ਬੇਨਤੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਸ ਦੇ ਨਾਲ ਜੁੜੀ ਹੋਈ ਇੱਕ ਖਾਸ ਖਬਰ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ ਕਿ ਹਸਪਤਾਲ ਤੋਂ ਘਰ ਲੌਟੇ ਭਗਵੰਤ ਮਾਨ ਦੇ ਸੁਪਨੇ ਦੇ ਵਿੱਚ ਆਈ ਇੱਛਾਧਾਰੀ ਸੁਪਨੀ ਅਤੇ ਦੱਸਿਆ ਪੰਜਾਬ ਅਤੇ ਮਾਨ ਦਾ ਭਵਿੱਖ ਇਹ ਹੋਵੇਗਾ। 2025 ਦੇ ਵਿੱਚ ਮਾਨ ਸਰਕਾਰ ਦਾ ਹਾਲ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਸਾਧ ਸੰਗਤ ਜੀ, ਤੁਸੀਂ ਇੱਛਾਧਾਰੀ ਨਾਗ ਨਾਗਣ ਦੀਆਂ ਬਹੁਤ ਸਾਰੀਆਂ ਕਹਾਣੀਆਂ ਫਿਲਮਾਂ ਦੇ ਵਿੱਚ ਦੇਖੀਆਂ ਹੋਣੀਆਂ ਨੇ ਕਿ ਕਿਵੇਂ ਇੱਕ ਇੱਛਾਧਾਰੀ ਨਾਗਣ ਕਿਵੇਂ ਚਮਤਕਾਰ ਕਰਦੀ ਹੈ। ਕਿਤਾਬਾਂ ਦੇ ਵਿੱਚ ਪੜ੍ਹਿਆ ਹੋਣਾ ਹੈ, ਅਖਬਾਰਾਂ ਦੇ ਵਿੱਚ, ਰਸਾਲਿਆਂ ਦੇ ਵਿੱਚ ਪੜ੍ਹਿਆ ਹੋਣਾ ਹੈ। ਪਰ ਹੁਣ ਭਗਵੰਤ ਮਾਨ ਦੇ ਸੁਪਨੇ ਦੇ ਵਿੱਚ ਇੱਕ ਇੱਛਾਧਾਰੀ ਨਾਗਣ ਦਾ ਆਉਣਾ ਇਹ ਕਿਸ ਵੱਲ ਇਸ਼ਾਰਾ ਕਰਦਾ ਹੈ? ਆਖਿਰਕਾਰ ਪੰਜਾਬ ਦਾ ਕੀ ਹਾਲ ਹੋਵੇਗਾ? 2025 ਦੇ ਵਿੱਚ ਪੰਜਾਬ ਦੇ ਵਿੱਚ ਇਹੋ ਜਿਹਾ ਕੀ ਹੋਵੇਗਾ ਕਿ ਭਗਵੰਤ ਮਾਨ ਸਰਕਾਰ ਦੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ ਜਾਂ ਕਈ ਸਾਲਾਂ ਤੱਕ ਭਗਵੰਤ ਮਾਨ ਸਰਕਾਰ ਇੱਦਾਂ ਹੀ ਰਾਜ ਕਰੇਗੀ? ਇਕੱਲੀ ਇਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈੱਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਅਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖਿਆ ਹੋਣਾ ਹੈ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਹਲਚਲ ਚੱਲ ਰਹੀ ਹੈ। ਉੱਧਰ ਜੇਕਰ ਆਪਾਂ ਸੁਨੀਲ ਜਾਖੜ ਦੀ ਗੱਲ ਕਰੀਏ, ਜੋ ਕਿ ਸੀਨੀਅਰ ਲੀਡਰ ਪਹਿਲਾਂ ਕਾਂਗਰਸ ਦੇ ਵਿੱਚ ਸੀ, ਫਿਰ ਉਸਨੇ ਬੀਜੇਪੀ ਜੁਆਇਨ ਕਰ ਲਈ ਅਤੇ ਉਸ ਤੋਂ ਬਾਅਦ ਉਸਨੂੰ ਬੀਜੇਪੀ ਦੇ ਵਿੱਚੋਂ ਵੀ ਧੱਕਾ ਮਿਲ ਗਿਆ। ਅਤੇ ਇੱਦਾਂ ਦਾ ਕੁਝ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੋ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਹਸਪਤਾਲ ਦੇ ਵਿੱਚ ਭਰਤੀ ਹੈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ। ਹੁਣ ਸਰਕਾਰ ਕਿਸ ਦੇ ਸਹਾਰੇ ਚੱਲ ਰਹੀ ਹੈ? ਪੰਜਾਬ ਨੂੰ ਲਾਵਾਰਿਸ ਛੱਡ ਦਿੱਤਾ, ਇਸ ਨੂੰ ਚਲਾਉਣ ਵਾਲਾ ਕੌਣ ਹੈ? ਸਾਧ ਸੰਗਤ ਜੀ, ਇਹ ਤਾਂ ਸਭ ਰੱਬ ਦੇ ਆਸਰੇ ਚੱਲੀ ਜਾ ਰਿਹਾ। ਸੋਚਣਾ ਵਿਚਾਰਨਾ ਆਪਾਂ ਨੂੰ ਚਾਹੀਦਾ ਹੈ। ਇੱਕ ਗੱਲ ਅਸੀਂ ਅਕਸਰ ਹੀ ਕਹਿੰਦੇ ਰਹਿੰਦੇ ਹਾਂ, ਆਪਣੀ ਕਹਾਵਤ ਵੀ ਹੈ ਕਿ ਸ਼ਰਾਬੀ ਬੰਦੇ ਨੂੰ ਤਾਂ ਕੋਈ ਮੰਗ ਵੀ ਗੱਡੀ ਨਹੀਂ ਦਿੰਦਾ ਕਿ ਕਿਸੇ ਦੇ ਵਿੱਚ ਠੋਕ ਨਾ ਦੇਵੇ। ਅਤੇ ਆਪਾਂ ਤਾਂ ਸ਼ਰਾਬੀ ਬੰਦੇ ਦੇ ਹੱਥ ਵਿੱਚ ਪੰਜਾਬ ਦੇ ਦਿੱਤਾ। ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਸੋਚਣਾ ਵਿਚਾਰਨਾ ਆਪਾਂ ਹੈ। ਸਾਧ ਸੰਗਤ ਜੀ, ਇੱਕ ਗੁਰਸਿੱਖ ਨਹੀਂ ਆਪਾਂ ਭਾਲ ਸਕੇ। ਪੰਜਾਬ ਦੇ ਵਿੱਚ ਇੰਨੀ ਆਬਾਦੀ ਹੈ, ਆਪਾਂ ਇੱਕ ਗੁਰਸਿੱਖ ਨਹੀਂ ਭਾਲ ਸਕੇ ਜੋ ਪੰਜਾਬ ਦੇ ਮਸਲਿਆਂ ਦੇ ਉੱਪਰ ਗੱਲ ਕਰਦਾ, ਜਿਸ ਨੂੰ ਪੰਜਾਬ ਦਾ ਅਸੀਂ ਮੁੱਖ ਮੰਤਰੀ ਬਣਾ ਸਕੀਏ। ਅਤੇ ਅੱਗੇ ਅੱਗੇ ਦੇਖੋ ਸਮਾਂ ਕੀ ਆਉਣ ਵਾਲਾ ਹੈ। ਆਪਣੇ ਜਿੰਨੇ ਬੱਚੇ ਨੇ ਉਹ ਸਾਰੇ ਬਾਹਰ ਜਾ ਰਹੇ ਨੇ, ਕਿਸੇ ਪਿੰਡ ਦੇ ਵਿੱਚ ਜਾ ਕੇ ਦੇਖ ਲਓ, ਕਿਸੇ ਸ਼ਹਿਰ ਦੇ ਵਿੱਚ ਜਾ ਕੇ ਦੇਖ ਲਓ, ਸਾਰਿਆਂ ਦੀ ਪਹਿਲੀ ਗੱਲ ਤਾਂ ਇੱਕ ਇੱਕ ਬੱਚਾ ਹੈ, ਉਹ ਵੀ ਪਲੱਸ ਟੂ ਕਰਨ ਤੋਂ ਬਾਅਦ ਕਿ ਜੀ ਆਈਲੈਟਸ ਕਰਕੇ ਤਾਂ ਬਾਹਰ ਜਾਵੇਗਾ। ਅਤੇ ਪੰਜਾਬ ਦੇ ਵਿੱਚ ਕੌਣ ਰਹੇਗਾ? ਬਈਏ ਆ ਕੇ ਪੰਜਾਬ ਦੇ ਵਿੱਚ ਕਰੋੜਾਂ ਕਰੋੜਾਂ ਰੁਪਏ ਦੀਆਂ ਕੋਠੀਆਂ, ਲੱਖਾਂ ਰੁਪਈਆਂ ਦੀਆਂ ਗੱਡੀਆਂ, ਇੱਥੇ ਗੋਲ ਗੱਪਿਆਂ ਦੀ ਰੇਹੜੀ ਲਾ ਕੇ ਕਰੋੜਾਂ ਰੁਪਇਆ ਕਮਾ ਲੈਂਦੇ ਆ। ਕਿਉਂ? ਉਹ ਕੰਮ ਆਪਾਂ ਨਹੀਂ ਕਰ ਸਕਦੇ, ਇਨਸਾਨ ਹੀ ਉਹ ਨੇ, ਇਨਸਾਨ ਹੀ ਆਪਾਂ ਨੇ। ਪਰ ਆਪਾਂ ਸ਼ਰਮ ਕਰਦੇ ਹਾਂ, ਬਾਹਰ ਜਾ ਕੇ ਆਪਾਂ ਭਾਂਡੇ ਵੀ ਮਾਂਜ ਲਾਂਗੇ, ਝਾੜੂ ਪੋਚਾ ਵੀ ਕਰ ਲਾਂਗੇ, ਪਰ ਆਪਾਂ ਪੰਜਾਬ ਦੇ ਵਿੱਚ ਡੱਕਾ ਨਹੀਂ ਤੋੜਨਾ। ਅਤੇ ਸਾਧ ਸੰਗਤ ਜੀ, ਉਹ ਦਿਨ ਦੂਰ ਨਹੀਂ ਜਿਸ ਦਿਨ ਇੱਥੇ ਭਈਆ ਮੁੱਖ ਮੰਤਰੀ ਬਣੇਗਾ, ਜੇ ਆਹੀ ਹਾਲ ਰਹੇ। ਹਜੇ ਵੀ ਵੇੜਾ ਹੈ, ਸੰਭਲ ਜਾਓ। ਤਾਂ ਸਾਧ ਸੰਗਤ ਜੀ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।